और मोदी तो वो अनपढ़ खोता है जिहड़ी सारी पॉलिसी फॉरन पॉलिसी के हवाले नाल तो उन्होंने वो शंकर जयकिशन अगे किया हो डिप्लोमैट जिन्हों रहा जी मेरा प्यो भी डिप्लोमैट तो मैं मैंडरिन भी बोलनी आती है तो अंग्रेजी भी मैं अमरीकन वांगू बुल विगे करके बोल सकता ये 1999 जी होन चाई और ये कि इंटरनेशनल फाइनैशियल सिस्टम इस दे विच जिहड़ी मनी लॉन्डरिंग है जां टैररिज्म और दूसरे लई फंडिंग जां उनू किवें कंट्रोल करना है इस दे विच उन्होंने इनू टास्क फोर्स का ना FATF ही यह दिता है कि फाइनैशियल एक्शन टास्क फोर्स कि जे जिहड़ा मेजोरिटी मुल्क जिहड़े ने वो कहण कि भाई फलां मुल्क उहदे विचों पैसा जिहड़ा वो मनी लॉन्डरिंग राहीं टैररिज्म लई जा रहा होर भी उसका काफ़ी लंबा चौड़ा चार्टर है तो उन्हों जो ब्लैक लिस्ट में रख के IMF या वर्ल्ड बैंक या होर जड़ियाँ इंटरनेशनल ट्रेड दियाँ सहूलत ने या दूसरिया वो नहीं दतिया जाएंगे पहले स्टैप के तौर पर ग्रे लिस्ट रख्या गया कि भी पहला उस मुल्क ग्रे लिस्ट रख्या जाएगा और उदू वॉर्न किया जाएगा उन्होंने टास्क दिती जाएगी ना होया तो ब्लैक लिस्ट किया जाएगा सो इंडिया का जोड़ा एफर्ट रहा इन्ह सारे सालों के तो पाकिस्तान ब्लैक लिस्ट आ के बिल्कुल फाइनैशियल कलैप्स किया जाए चाइना मलेशिया और टर्की ये तीनों मुल्क इस FATF के मैंबर ने और उन्होंने तिना ने ही हमेशा पाकिस्तान के हक स्टैंड लिया नतीजे के तौर पर ये उन्होंने डिजाइन तो कामयाब नहीं होया एस जयशंकर इस BJP चिंतन ग्रुप के कहता है देखो भारत की लॉबी का नतीजा पिछले 3 साल तो असी पाकिस्तान नूं ग्रे लिस्ट चो बाहर नहीं आन दिता जाहिर है कि भी ये जदों सामने आ गया कि भी इहदे थले कोई एक्चुअल क्राइटेरिया जिम्मेवार नहीं है पाकिस्तान का ग्रे लिस्ट रहना पोलिटिकल लॉबी है इंडिया की और ये होस्टिलिटी इस हद तक और हुण अमरीका ने मैं समझदा भी डैमेज कंट्रोल करने की कोशिश की दर्शकों ब्रेक तो बाद सब का भरपूर स्वागत है सो व्यूअर्स प्रोग्राम नूं होर अगे वधांदे आं अज्जे दूसरे अहम विशे दे नाल उस दे विच आपां गलबात करन जा रहे हां कि भारत दे विदेश मंत्री ने दावा कीता सी कि भारत दी लोबी करके पाकिस्तान नूं FATF ने पिछले 3 सालां तों ग्रे लिस्ट विच रख्या होया है सो पाकिस्तान ने इस ते FATF कोल जिहड़ा है जोरदार प्रोटेस्ट कीता सी सो अमरीका ने इस ते पाकिस्तान संबंधी नरम नुक जिहड़ा रुख है वह अपनाया है सो इस बारे आपां विचार चर्चा करन जा रहे हैं सो असीं चाहवांगे कि तुसीं इसे तरह बने रहना देखण सुनिया लिखण लई तुहाडा सब दा बहुत बहुत शुक्रिया जी राज साहब की विचारां ने देखो कई बार जिहड़ा बच्चा जमूरा हुंदा है वह बच्चा जमूरा तो चादर पवा के उन्हूं लम्मा पाया हुंदा है डुगडुगी बजा के जिहड़ा एक्ट तो मदारी ने करना हुंदा है तो उन्हूं बच्चे जमूरे नूं तो उन्ना की जो सिखाया हुंदा है जो पूछेगा बतलाएगा बतलाएगा पर जे कदे बच्चा जमूरा जो उन्हें बतलाना है उस तो पासे चला जाए तो मदारी नूं फिर फिक्र पै जांदा है कि भाई ये तो हुण जिहड़ा खुल गया भेत कि भाई ये जिहड़ा वो अपनी कमांड दे रहा है और मेरी गल तो जिहड़ा पासे है असी कल एक सैगमेंट किया कि भी किवें जिहड़ा भारत इस वेले मायूस है हर पास्यों गवांढियां दी गल करिए तो गवांढी मुल्क इनकलूडिंग बंगलादेश और चीन और ईवन भूटान दे नाल भी जिहड़ी वैक्सीन दे दा जिहड़ा इन्हां ने पहला डोज किते पहुँचाया दूजा दिता ही नहीं है वह भी डीकते रहे बंगलादेश वाले यही हाल भूटान वालियां दा होया भूटान नूं तां यूरोपीयन यूनियन वालियां ने भेज दित्ते बंगलादेश ने चीन तो लै ले और चीन दे नाल होर भी जिहड़ा है वो उन्हां दी काफ़ी वॉर्मथ हो रही है नेड़े जा रहे हैं सो ऑलरेडी बाकी असी गल करते हैं श्रीलंका भी उत्थों निकल चुका है नेपाल दे नाल भी जिहड़ा इन्हां दी की रिलेशनशिप है और सब तो वड्डी जिथे इन्हां दी इनवैसटमेंट $3 बिलियन की अफगानिस्तान च और किवें 50-60 अपने कौंसल जनरल उत्थे खोल के कौंसलेट बना के जो दहशतगर्दी का दौर दौरा और वह सब बिल्कुल इररेलीवेंट हो गए उस सिचुएशन च और असी जिक्र करांगे कि किवें जिहड़ा मिस्टर अशरफ गनी उन्हां दी खेड ही खेड रहा सी ऑलरेडी गल कीती भी कि वह दुशांदे होए ताशकंद होए और हुण उहदे अपने महल दे उत्ते ही जिहड़ा काबल दे विच जदों कि वह ईद की प्रेयर कर रहे सी और बाद दे विच उन्हें मैसेज देना सी रॉकेट डिगे आ के हालांकि नुकसान नहीं होया थैंक गॉड लेकिन इन्हें यह दावा भी खारिज कर दिता जिहड़ा उन्हें अशरफ गनी ने द हिंदू अखबार में इंटरव्यू दिंदिया कहा सी कि तालिबान मे बी विनिंग द बैटल्स वी विल विन द वॉर कि भी असी जंग जितांगे अजे
ਮੇਰਾ ਖਿਆਲ 48 ਘੰਟੇ ਜਾਂ 72 ਘੰਟੇ ਮੈਕਸਿਮਮ ਹੋਏ ਹੋਣਗੇ ਇਸ ਕਿਸਮ ਦਾ ਦਾਵਾ ਕੀਤਾ ਹਾਲਾਂ ਉਹ ਡਰਾਮੇਬਾਜ਼ੀ ਉਹ ਜਿਹੜਾ ਉਹਨਾਂ ਦਾ ਪਾਕਿਸਤਾਨ 'ਚ ਐਂਬੈਸਡਰ ਹੈ ਉਹਦੀ ਡਾਟਰ ਦੀ ਕਿਡਨੈਪਿੰਗ ਔਰ ਇਹ ਉਹ ਬਾਅਦ 'ਚ ਆਇਆ ਵੀ ਸਾਰੀ ਉਹ ਡਰਾਮਾਬਾਜ਼ੀ ਹੈ ਉਸ 'ਤੇ ਵੀ ਅਸੀਂ ਗੱਲ ਕਰਾਂਗੇ ਲੇਕਿਨ ਇਸ ਸਾਰੇ ਦੌਰ 'ਚ ਹੁਣ ਜੇ ਭਾਰਤ ਦੇ ਮਿਨਿਸਟਰ ਔਰ ਕਿਉਂਕਿ ਮੋਦੀ ਤੋਂ ਬਾਅਦ ਔਰ ਮੋਦੀ ਤਾਂ ਉਹ ਅਨਪੜ੍ਹ ਖੋਤਾ ਹੈ ਜਿਹੜੀ ਸਾਰੀ ਪਾਲਿਸੀ ਫੋਰਨ ਪਾਲਿਸੀ ਦੇ ਹਵਾਲੇ ਨਾਲ ਤਾਂ ਉਹਨਾਂ ਨੇ ਉਹ ਸ਼ੰਕਰ ਜੈਕਿਸ਼ਨ ਅੱਗੇ ਕੀਤਾ ਹੋਇਆ ਡਿਪਲੋਮੈਟ ਜਿਹਨੂੰ ਇਹ ਰਿਹਾ ਜੀ ਮੇਰਾ ਪਿਓ ਵੀ ਡਿਪਲੋਮੈਟ ਅਤੇ ਮੈਨੂੰ ਮੈਂਡਰਿਨ ਵੀ ਬੋਲਣੀ ਆਉਂਦੀ ਹੈ ਅਤੇ ਅੰਗਰੇਜ਼ੀ ਵੀ ਮੈਂ ਅਮਰੀਕਨਾਂ ਵਾਂਗੂ ਬੁੱਲ ਵਿੰਗੇ ਕਰਕੇ ਬੋਲ ਸਕਦਾ ਪਰ ਜਿਸ ਹੱਦ ਤੱਕ ਸਾਰਾ ਕਲੈਪਸ ਹੋ ਰਿਹਾ ਹੁਣ ਕੁਛ ਤਾਂ ਕਾਰਗੁਜ਼ਾਰੀ ਦਿਖਾਉਣੀ ਹੈ ਔਰ ਕਈ ਵਾਰ ਉਹ ਤੁਹਾਡਾ ਨਿਕਲ ਜਾਂਦਾ ਉਹਨਾਂ ਮੂਮੈਂਟ 'ਚ ਉਹ ਬੀਜੇਪੀ ਦੇ ਸਿਆਸੀ ਚਿੰਤਨ ਦੇ ਥੱਲੇ ਜਿਹੜਾ ਉਹਨਾਂ ਦਾ ਇੱਕ ਗਰੁੱਪ ਬੀਜੇਪੀ ਵਰਕਰਸ ਦਾ ਸੀ ਉਹਨਾਂ ਨੂੰ ਐਡਰੈਸ ਕਰਦਿਆਂ ਉਹ ਕਹਿ ਬੈਠਾ ਸ਼ੰਕਰ ਜੈਕਿਸ਼ਨ ਕਿ ਦੇਖੋ ਸਾਡੀ ਲੌਬੀ ਕਿੰਨੀ ਕਾਮਯਾਬ ਹੈ ਅਸੀਂ FATF ਜਿਹੜਾ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਨੂੰ ਕਹਿੰਦੇ ਨੇ ਔਰ ਇਸ ਗੱਲ ਦਾ ਧਿਆਨ ਰਹੇ ਕਿ ਵੀ ਇਹ ਜਿਹੜੀ ਬਾਡੀ ਹੈ ਕਿਉਂਕਿ ਇੱਕ ਸਾਡੇ ਵੀਰ ਨੇ ਪੁੱਛਿਆ ਇਹਦੀ ਬੈਕਗਰਾਊਂਡ ਇਹ 1999 ਦੇ ਵਿੱਚ ਜਿਹੜੀ ਆ ਹੋਂਦ 'ਚ ਆਈ ਔਰ ਇਹ ਸੀ ਕਿ ਇੰਟਰਨੈਸ਼ਨਲ ਫਾਈਨੈਂਸ਼ੀਅਲ ਸਿਸਟਮ ਇਸ ਦੇ ਵਿੱਚ ਜਿਹੜੀ ਮਨੀ ਲਾਂਡਰਿੰਗ ਹੈ ਜਾਂ ਟੈਰਰਿਜ਼ਮ ਔਰ ਦੂਸਰੇ ਲਈ ਫੰਡਿੰਗ ਜਾਂ ਉਹਨੂੰ ਕਿਵੇਂ ਕੰਟਰੋਲ ਕਰਨਾ ਹੈ ਇਸ ਦੇ ਵਿੱਚ ਉਹਨਾਂ ਨੇ ਇਹਨੂੰ ਟਾਸਕ ਫੋਰਸ ਦਾ ਨਾਂ FATF ਹੀ ਇਹ ਦਿੱਤਾ ਕਿ ਫਾਈਨੈਂਸ਼ੀਅਲ ਐਕਸ਼ਨ ਟਾਸਕ ਫੋਰਸ ਔਰ ਇਹਦੇ 'ਚ ਫਿਰ ਉਹਦੇ ਉਹਨਾਂ ਨੇ ਕੁਛ ਪ੍ਰੋਵੀਜ਼ਨ ਬਣਾਏ ਔਰ ਇੱਕ ਉਹਦੇ 'ਚ ਇਹ ਵੀ ਹੈ ਕਿ ਜੇ ਜਿਹੜਾ ਮੈਜੋਰਿਟੀ ਮੁਲਕ ਜਿਹੜੇ ਨੇ ਉਹ ਕਹਿਣ ਕਿ ਭਾਈ ਫਲਾਂ ਮੁਲਕ ਉਹਦੇ ਵਿੱਚੋਂ ਪੈਸਾ ਜਿਹੜਾ ਉਹ ਮਨੀ ਲਾਂਡਰਿੰਗ ਰਾਹੀਂ ਟੈਰਰਿਜ਼ਮ ਲਈ ਜਾ ਰਿਹਾ ਹੋਰ ਵੀ ਉਸ ਦਾ ਕਾਫੀ ਲੰਮਾ ਛੋੜਾ ਚਾਰਟਰ ਹੈ ਅਤੇ ਉਹਨੂੰ ਜਿਹੜਾ ਬਲੈਕ ਲਿਸਟ ਵਿੱਚ ਰੱਖ ਕੇ IMF ਜਾਂ ਵਰਲਡ ਬੈਂਕ ਜਾਂ ਹੋਰ ਜਿਹੜੀਆਂ ਇੰਟਰਨੈਸ਼ਨਲ ਟ੍ਰੇਡ ਦੀਆਂ ਸਹੂਲਤਾਂ ਨੇ ਜਾਂ ਦੂਸਰੀਆਂ ਉਹ ਨਹੀਂ ਦਿੱਤੀਆਂ ਜਾਣਗੀਆਂ ਔਰ ਉਹਦੇ 'ਚ ਪਹਿਲੇ ਸਟੈਪ ਦੇ ਤੌਰ 'ਤੇ ਗ੍ਰੇ ਲਿਸਟ ਰੱਖਿਆ ਗਿਆ ਕਿ ਵੀ ਪਹਿਲਾਂ ਉਸ ਮੁਲਕ ਨੂੰ ਗ੍ਰੇ ਲਿਸਟ 'ਚ ਰੱਖਿਆ ਜਾਏਗਾ ਔਰ ਉਹਨੂੰ ਵਾਰਨ ਕੀਤਾ ਜਾਏਗਾ ਉਹਨੂੰ ਟਾਸਕ ਦਿੱਤੀ ਜਾਏਗੀ ਨਾ ਹੋਇਆ ਤਾਂ ਬਲੈਕ ਲਿਸਟ ਕੀਤਾ ਜਾਏਗਾ ਹੁਣ ਭਾਰਤ ਦਾ ਤਾਂ ਇਹ ਯਤਨ 1999 ਤੋਂ ਬਾਅਦ ਹੀ ਸ਼ੁਰੂ ਹੋ ਗਿਆ ਸੀ ਕਿ ਪਾਕਿਸਤਾਨ ਨੂੰ ਕਰੋ ਟਾਰਗੇਟ ਕਿਸੇ ਨਾ ਕਿਸੇ ਹਵਾਲੇ ਨਾਲ ਪਰ ਉਹਦੇ ਪ੍ਰੋਵੀਜ਼ਨ 'ਚ ਇਹ ਵੀ ਹੈ ਕਿ ਜੇ ਉਹਨੂੰ ਬਲੈਕ ਲਿਸਟ ਧੱਕਣ ਦੇ ਲਈ ਕੋਈ ਆਉਂਦਾ ਵੀ ਹੈ ਪ੍ਰਪੋਜ਼ਲ ਅਤੇ ਜੇ 3 ਮੁਲਕ ਜਿਹੜੇ ਨੇ ਜਿਹੜੇ ਇਸ FATF ਦਾ ਹਿੱਸਾ ਨੇ ਹਿੱਸਾ ਹੋਣ ਜੇ ਉਹ 3 ਮੁਲਕ ਕਹਿਣ ਵੀ ਨਹੀਂ ਇਹਨੂੰ ਬਲੈਕ ਲਿਸਟ ਨਹੀਂ ਕਰਨਾ ਇਹਦੇ 'ਚ ਹੀ ਰਹਿਣ ਦਿਓ ਗ੍ਰੇ 'ਚ ਫਿਰ ਉਹਨੂੰ ਬਲੈਕ ਲਿਸਟ ਨਹੀਂ ਕੀਤਾ ਜਾ ਸਕਦਾ ਸੋ ਇੰਡੀਆ ਦਾ ਜਿਹੜਾ ਐਫਰਟ ਰਿਹਾ ਇਹਨਾਂ ਸਾਰੇ ਸਾਲਾਂ ਦੇ ਵਿੱਚ ਉਹ ਤਾਂ ਪਾਕਿਸਤਾਨ ਨੂੰ ਬਲੈਕ ਲਿਸਟ ਆ ਕੇ ਬਿਲਕੁਲ ਫਾਈਨੈਂਸ਼ੀਅਲ ਕਲੈਪਸ ਕੀਤਾ ਜਾਏ ਪਰ ਚਾਈਨਾ ਮਲੇਸ਼ੀਆ ਔਰ ਟਰਕੀ ਇਹ 3 ਮੁਲਕ ਇਸ FATF ਦੇ ਮੈਂਬਰ ਨੇ ਔਰ ਉਹਨਾਂ 3 ਨੇ ਹੀ ਹਮੇਸ਼ਾ ਪਾਕਿਸਤਾਨ ਦੇ ਹੱਕ 'ਚ ਸਟੈਂਡ ਲਿਆ ਨਤੀਜੇ ਦੇ ਤੌਰ 'ਤੇ ਇਹ ਉਹਨਾਂ ਦਾ ਡਿਜ਼ਾਈਨ ਤਾਂ ਕਾਮਯਾਬ ਨਹੀਂ ਹੋਇਆ ਲੇਕਿਨ ਐਸ ਜੈਸ਼ੰਕਰ ਇਸ BJP ਚਿੰਤਨ ਗਰੁੱਪ ਦੇ ਵਿੱਚ ਇਹ ਕਹਿੰਦਾ ਦੇਖੋ ਭਾਰਤ ਦੀ ਲੌਬੀ ਦਾ ਨਤੀਜਾ ਪਿਛਲੇ 3 ਸਾਲ ਤੋਂ ਅਸੀਂ ਪਾਕਿਸਤਾਨ ਨੂੰ ਗ੍ਰੇ ਲਿਸਟ 'ਚੋਂ ਬਾਹਰ ਨਹੀਂ ਆਉਣ ਦਿੱਤਾ ਯਾਨੀ ਉਹ ਜਿਹੜਾ ਸਾਫ਼ ਨਹੀਂ ਹੋਣ ਦਿੱਤਾ ਉਹਦੇ ਥੱਲੇ ਜ਼ਾਹਰ ਹੈ ਪਾਕਿਸਤਾਨ ਦਾ ਇਕਨੋਮਿਕਲ ਪ੍ਰੋਗਰੈਸ ਦੀ ਥਾਂ ਰਿਗਰੈਸ ਹੁੰਦਾ ਜਦੋਂ ਤੁਹਾਨੂੰ ਸਸਤੇ ਇੰਟਰਸਟ ਰੇਟ ਦੇ ਉੱਤੇ ਲੋਨ ਨਹੀਂ ਮਿਲਦਾ ਹੋਰ ਪਾਬੰਦੀਆਂ ਵੀ ਲੱਗਦੀਆਂ ਨੇ ਔਰ ਇਹ ਉਹਨੇ ਬੂਸਟ ਕੀਤਾ ਜ਼ਾਹਰ ਹੈ ਇਹ ਇੱਕ ਮੀਡੀਆ ਇਵੈਂਟ ਵੀ ਸੀ ਖਬਰਚਾਰ 'ਚੋਂ ਫਿਰ ਇਹ ਆ ਗਈ ਪਾਕਿਸਤਾਨ ਨੇ ਇਸ ਦੇ ਉੱਤੇ ਫੌਰਨ ਜਿਹੜਾ ਉਹਨਾਂ ਦੇ ਫੋਰਨ ਮਿਨਿਸਟਰ ਨੇ ਸ਼ਾਹ ਮਹਿਮੂਦ ਕੁਰੈਸ਼ੀ ਨੇ ਪ੍ਰੋਟੈਸਟ ਕੀਤਾ FATF ਦੇ ਚੇਅਰਮੈਨ ਨੂੰ ਵੀ ਭਾਰਤ ਸ਼ਾਇਦ ਕੋ ਚੇਅਰ ਹੈ ਉਹਦਾ ਔਰ ਜ਼ਾਹਰ ਹੈ ਉਹਨਾਂ ਨੇ ਅਮਰੀਕਾ ਵੱਲ ਵੀ ਨੂੰ ਵੀ ਕੀਤਾ ਹੋਏਗਾ ਸ਼ੂਟ ਅਪ ਕਿ ਆਹ ਦੇਖ ਲਓ ਹਾਲ ਤੁਹਾਡਾ ਕਿ ਵੀ ਇਹ ਕੋਈ ਸਾਡੀ ਪਰਫੋਰਮੈਂਸ ਦੇ ਉੱਤੇ ਨਹੀਂ ਹੈ ਕਿ ਵੀ ਅਸੀਂ ਜਿਹੜਾ ਉਹ ਹਾਲਾਂਕਿ ਇਹ ਸੀ ਕਿ ਵੀ 27 ਜਿਹੜੇ ਪੁਆਇੰਟ ਨੇ ਉਹਨਾਂ ਨੇ FATF ਨੇ ਪਾਕਿਸਤਾਨ ਨੂੰ ਕਿਹਾ ਸੀ ਪੂਰੇ ਕਰੋ ਉਹਨਾਂ 'ਚੋਂ 26 ਜਿਹੜੇ ਨੇ ਉਹਦੇ 'ਚ ਉਹਨਾਂ ਦਾ ਮੰਨਣਾ ਹੈ FATF ਦਾ ਕਿ ਪਾਕਿਸਤਾਨ ਨੇ ਕਲੀਅਰ ਕਰ ਲਏ ਨੇ ਔਰ ਉਹ ਫੁਲਫਿਲ ਕੀਤਾ ਜੋ ਵੀ ਇਹਨਾਂ ਦੀ ਰਿਕੁਆਇਰਮੈਂਟ ਸੀ 27ਵੇਂ ਹੁਣ 1 ਪੁਆਇੰਟ 'ਤੇ 99% ਇਹਨਾਂ ਨੂੰ ਫੇਲ ਰੱਖਣਾ ਹੁਣ ਜ਼ਾਹਰ ਹੈ ਕਿ ਵੀ ਇਹ ਜਦੋਂ ਸਾਹਮਣੇ ਆ ਗਿਆ ਕਿ ਵੀ ਇਹਦੇ ਥੱਲੇ ਕੋਈ ਐਕਚੁਅਲ ਕ੍ਰਾਈਟੇਰੀਆ ਜ਼ਿੰਮੇਵਾਰ ਨਹੀਂ ਹੈ ਪਾਕਿਸਤਾਨ ਦਾ ਗ੍ਰੇ ਲਿਸਟ 'ਚ ਰਹਿਣਾ ਪੋਲੀਟੀਕਲ ਲੌਬੀ ਹੈ ਇੰਡੀਆ ਦੀ ਔਰ ਇਹ ਹੋਸਟਿਲਿਟੀ ਇਸ ਹੱਦ ਤੱਕ ਔਰ ਹੁਣ ਅਮਰੀਕਾ ਨੇ ਮੈਂ ਸਮਝਦਾ ਵੀ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਸੀਂ ਕਹਿੰਦੇ ਆ ਸੌਫਟ ਦਾ ਮਤਲਬ ਇਹ ਹੈ ਕਿ ਵੀ ਜਦੋਂ ਹੁਣ ਸਾਹਮਣੇ ਆ ਹੀ ਗਿਆ ਕਿ ਇਹ ਕੀ ਭਾਰਤ ਕਰ ਰਿਹਾ ਔਰ ਇਕੱਲਾ ਭਾਰਤ ਕੋ ਆਪਣੇ ਤੌਰ 'ਤੇ ਤਾਂ ਨਹੀਂ ਕਰ ਰਿਹਾ ਕਿਉਂਕਿ ਜਿੰਨੀਆਂ ਸਭ ਤੋਂ ਵੱਡੀ ਇਕੋਨਮੀ ਦੁਨੀਆ 'ਚ ਅਮਰੀਕਾ ਦੀ ਹੈ FATF ਹੋਏ IMF ਹੋਏ ਵਰਲਡ ਬੈਂਕ ਹੋਏ ਅਲਟੀਮੇਟਲੀ ਜੋ ਵੱਡਾ ਸਾਹਿਬ ਚਾਹੁੰਦਾ
ਉਹੀ ਹੁੰਦਾ ਸਾਹਿਬ ਬਹਾਦਰ ਵੀ ਉਹਨੂੰ ਕਹਿੰਦੇ ਨੇ ਅਮਰੀਕਾ ਸਾਹਿਬ ਬਹਾਦਰ ਲੇਕਿਨ ਹੁਣ ਉਹਨਾਂ ਨੇ ਡੈਮੇਜ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਪਿਛਲੇ ਕੱਲ ਹੀ ਪ੍ਰੈਸ ਕਾਨਫਰੰਸ ਨੂੰ ਜਦੋਂ ਸਟੇਟ ਡਿਪਾਰਟਮੈਂਟ ਦੇ ਸਪੋਕਸਮੈਨ ਮਿਸਟਰ ਨੈਡ ਪ੍ਰਾਈਸ ਐਡਰੈਸ ਕਰ ਰਹੇ ਸੀ ਤੇ ਖਬਰ ਈਵਨ PTI ਇੰਡੀਅਨ ਨਿਊਜ਼ ਏਜੰਸੀ ਦੀ ਵੀ ਹੈ US ਆਸਕਸ ਪਾਕਿਸਤਾਨ ਟੂ ਕੀਪ ਵਰਕਿੰਗ ਵਿਦ FATF ਟੂ ਸਵਿਫਟਲੀ ਕੰਪਲੀਟ ਇਟਸ 27-point ਐਕਸ਼ਨ ਪਲੈਨ ਹੁਣ ਜ਼ਾਹਰ ਹੈ ਕਿ ਇਹ ਨਹੀਂ ਕਿਹਾ ਕਿ 1 point 26 ਤਾਂ ਆਲਰੇਡੀ ਕੀਤੇ ਹੋਏ ਨੇ ਲੇਕਿਨ ਇਸ ਮੌਕੇ 'ਤੇ ਸਟੇਟ ਡਿਪਾਰਟਮੈਂਟ ਦੇ ਸਪੋਕਸਪਰਸਨ ਦਾ ਇਹ ਕਹਿਣਾ ਇਹਦਾ ਮਤਲਬ ਜ਼ਾਹਰ ਹੈ ਕਿ ਉਹ ਡੈਮੇਜ ਕੰਟਰੋਲ ਕਰ ਰਹੇ ਨੇ ਔਰ ਐਗਜੈਕਟ ਉਹਦੇ ਮਿਸਟਰ ਨੈਡ ਪ੍ਰਾਈਸ ਦੇ ਅਲਫਾਜ਼ ਨੇ ਵੀ ਡੂ ਰੈਕਗਨਾਈਜ਼ ਐਂਡ ਵੀ ਸਪੋਰਟ ਪਾਕਿਸਤਾਨਸ ਕੰਟੀਨਿਊਡ ਐਫਰਟਸ ਟੂ ਸੈਟਿਸਫਾਈ ਦੋਜ਼ ਫਸਟ ਐਕਸ਼ਨ ਪਲੈਨ ਓਬਲੀਗੇਸ਼ਨਸ ਪਾਕਿਸਤਾਨ ਹੈਜ਼ ਮੇਡ ਸਿਗਨੀਫਿਕੈਂਟ ਪ੍ਰੋਗਰੈਸ ਔਨ ਇਟਸ ਫਸਟ ਐਕਸ਼ਨ ਪਲੈਨ ਵਿਦ 26 of 27 ਐਕਸ਼ਨ ਆਈਟਮਸ ਲਾਰਜਲੀ ਐਡਰੈਸਡ ਇਹ ਹੁਣ ਅਮਰੀਕਾ ਦਾ ਸਪੋਕਸਪਰਸਨ ਸਟੇਟ ਡਿਪਾਰਟਮੈਂਟ ਦਾ ਮੰਨ ਰਿਹਾ ਜੀ 27 ਚੋਂ ਜਿਹੜਾ ਉਹਨੇ 26 point ਕਰ ਲਏ ਨੇ ਹੁਣ ਇਹ ਜਸਟੀਫਿਕੇਸ਼ਨ ਪਰ ਇਹਦੇ 'ਚੋਂ ਇੱਕ ਗੱਲ ਹੈ ਕਿ ਵੀ ਹੁਣ ਕਿਉਂਕਿ ਬਿੱਲੀ ਥੈਲੇ 'ਚੋਂ ਬਾਹਰ ਆ ਗਈ ਹੈ ਔਰ ਬਹੁਤ ਜਲਦੀ ਪਾਕਿਸਤਾਨ ਇਸ 'ਚੋਂ ਗ੍ਰੇ ਲਿਸਟ 'ਚੋਂ ਇਹਨਾਂ ਨੂੰ ਕੱਢਣਾ ਪਏਗਾ ਇਹਨਾਂ ਦੀ ਮਜਬੂਰੀ ਬਣੇਗਾ ਹੁਣ ਫਿਰ ਉਹਨੇ ਕਿਹਾ ਵੀ ਐਨਕਰੇਜ ਪਾਕਿਸਤਾਨ ਟੂ ਕੰਟੀਨਿਊ ਵਰਕਿੰਗ ਵਿਦ FATF ਐਂਡ ਇੰਟਰਨੈਸ਼ਨਲ ਕਮਿਊਨਿਟੀ ਟੂ ਸਵਿਫਟਲੀ ਕੰਪਲੀਟ ਦਾ ਰਿਮੇਨਿੰਗ ਐਕਸ਼ਨ ਆਈਟਮ ਬਾਈ ਡੈਮੋਨਸਟ੍ਰੇਟਿੰਗ ਦੈਟ ਟੈਰਰਿਜ਼ਮ ਫਾਈਨੈਂਸਿੰਗ ਇਨਵੈਸਟੀਗੇਸ਼ਨ ਐਂਡ ਪ੍ਰੋਸੀਕਿਊਸ਼ਨ ਟਾਰਗੇਟ ਸੀਨੀਅਰ ਲੀਡਰਸ ਐਂਡ ਕਮਾਂਡਰਸ ਆਫ UN ਡੈਜ਼ਿਗਨੇਟਿਡ ਗਰੁੱਪਸ ਹੁਣ ਉਹ ਜਿਹੜੇ ਨੇ UN ਨੇ ਕਿਹੜੇ ਕੀਤੇ ਵੀ ਤੁਸੀਂ ਕੱਲ੍ਹ ਤੱਕ ਤਾਲਿਬਾਨ ਨੂੰ ਦੁਨੀਆ ਦੇ ਸਭ ਤੋਂ ਡੇਂਜਰਸ ਟੈਰਰਿਸਟ ਬਣਾਇਆ ਸੀ ਲੱਖਾਂ ਡਾਲਰਾਂ ਦੀ ਬੂਟੀ ਦੇ ਕੇ ਲਿਆ ਕੇ ਗੁਆਟਾਨਾਮਾ ਵੇਚ ਕਿੰਨੇ ਸਾਲ ਰੱਖ ਛੱਡਿਆ ਜਦੋਂ ਤੁਸੀਂ ਗੱਲਬਾਤ ਕੀਤੀ ਉਹ ਟੈਰਰਿਸਟ ਤੋਂ ਫਰੀਡਮ ਫਾਈਟਰ ਹੋ ਗਏ ਫਰੀਡਮ ਫਾਈਟਰ ਤੋਂ ਅਫਗਾਨਿਸਤਾਨ ਦੇ ਉਹਨਾਂ ਦੇ ਅਮੀਰ ਐਮੀਰੇਟਸ ਦਾ ਹਿੱਸਾ ਬਣ ਗਏ ਤੁਹਾਡਾ ਸਟੇਟ ਜਿਹੜਾ ਸੈਕਟਰੀ ਆਫ ਸਟੇਟ ਬਹਿ ਕੇ ਉਹਨਾਂ ਨਾਲ ਗੱਲਬਾਤ ਵੀ ਕਰਦਾ ਸੋ ਹੁਣ ਇੱਕ ਪਾਸੇ ਜਦੋਂ ਅਮਰੀਕਾ ਨੂੰ ਕਿਸੇ ਗੱਲ ਬਾਰੇ ਕਿਹਾ ਜਾ ਕਹਿੰਦੇ ਸਾਡਾ ਜੁਡੀਸ਼ੀਅਲ ਸਿਸਟਮ ਹੈ ਹੁਣ ਜੇ ਪਾਕਿਸਤਾਨ ਨੂੰ ਤੁਸੀਂ ਡੈਮੋਕ੍ਰੇਸੀ ਤਸੱਵਰ ਕਰਦੇ ਹੋ ਔਰ ਹੈ ਪਾਕਿਸਤਾਨ ਡੈਮੋਕ੍ਰੇਸੀ ਫਿਰ ਹਰ ਗੱਲ ਤਾਂ ਨਹੀਂ ਹੈ ਕਿ ਬਈ ਤੁਸੀਂ ਕਹੋ ਜੇ ਤੁਹਾਡਾ ਜਿਹੜਾ ਗੁਲਾਮ ਹੈ ਇੰਡੀਆ ਕਹੇ ਜੇ ਫਲਾਂ ਅੱਤਵਾਦੀ ਹੈ ਉਹਨੂੰ ਚੁੱਕ ਕੇ ਅੰਦਰ ਸੁੱਟੋ ਸਾਰੇ ਅੱਤਵਾਦੀ ਤੁਸੀਂ ਇੰਡੀਆ ਤਾਂ ਸਭ ਤੋਂ ਵੱਡੀ RSS ਦੁਨੀਆ ਦੀ ਸਭ ਤੋਂ ਵੱਡੀ ਟੈਰਰਿਸਟ ਆਰਗੇਨਾਈਜੇਸ਼ਨ ਕੀ ਨਹੀਂ ਕੀਤਾ ਇਹਨਾਂ ਨੇ RSS ਨੇ ਸਮਝੌਤਾ ਐਕਸਪ੍ਰੈਸ ਜਿਹਦੇ ਲਈ ਤੁਹਾਡੀ ਆਪਣੀ ਜਿਹੜੀ ਐਂਟਾਈ ਟੈਰਰਿਜ਼ਮ ਟੀਮ ਦਾ ਹੈੱਡ ਸੀ ਹਮੰਤ ਕਾਰਕਰੇ ਉਹਨੇ ਕਿਵੇਂ ਸਰਵਿੰਗ ਇੰਟੈਲੀਜੈਂਸ ਦਾ ਜਿਹੜਾ ਆਰਮੀ ਦਾ ਮਿਲਟਰੀ ਦੇ ਵਿੱਚ ਕਰਨਲ ਪ੍ਰੋਤ ਸਮੇਤ ਚੁੱਕੇ ਅੰਦਰ ਦਿੱਤੇ ਸਾਧਵੀ ਪ੍ਰਗਿਆ ਉੱਥੇ ਉਹ MP ਬਣ ਜਾਣ ਉਹਦਾ ਹਮੰਤ ਕਾਰਕਰੇ ਦਾ ਮਰਡਰ ਕਰ ਦਿਓ ਤੁਸੀਂ ਹੋਰ ਉਹ ਸਭ ਮੁਆਫ ਹੈ ਔਰ ਮੈਂ ਸਮਝਦਾ ਵੀ ਇਹ ਹੁਣ ਸਾਰੀ ਅਫਗਾਨਿਸਤਾਨ ਦੀ ਚੇਂਜ ਸਿਚੁਏਸ਼ਨ 'ਚ ਵੀ ਅਮਰੀਕਾ ਨੂੰ ਪਾਕਿਸਤਾਨ ਦੀ ਲੋੜ ਹੈ ਕਿਉਂਕਿ ਇਸ ਹਵਾਲੇ ਨਾਲ ਹੀ ਅਸੀਂ ਜਦੋਂ ਇੱਕ ਇਹ ਖਬਰ ਵੀ ਦੇਖੀ ਹਾਲਾਂ ਕੱਲ੍ਹ ਪਾਸਿੰਗ ਰੈਫਰੈਂਸ ਮੈਂ ਸ਼ਾਇਦ ਗੱਲ ਕੀਤਾ ਸੀ ਕੀਤੀ ਸੀ ਕਿ ਵੀ ਜੀ ਇੱਕ ਕੁਆਡ ਤਾਂ ਅਮਰੀਕਾ ਨੇ ਉੱਥੇ ਬਣਾਈ ਹੈ ਚੀਨ ਨੂੰ ਘੇਰਨ ਦੇ ਲਈ ਜਿਹਦੇ 'ਚ ਅਮਰੀਕਾ ਹੈ ਇੰਡੀਆ ਹੈ ਔਰ ਆਸਟ੍ਰੇਲੀਆ ਉਸ ਦੇ ਨਾਲ ਜੋੜਿਆ ਹੋਇਆ ਜਪਾਨ ਹੈ ਹੁਣ ਇੱਧਰ ਉਹਨਾਂ ਨੂੰ ਨਜ਼ਰ ਆਉਂਦਾ ਕਿ ਵੀ ਪਹਿਲਾਂ ਅਮਰੀਕਾ ਨੇ ਆਪਣਾ ਦਬਾਅ ਬਣਾਇਆ ਪਾਕਿਸਤਾਨ 'ਤੇ ਕਿ ਜੀ ਸਾਡੀ ਫੌਜ ਜੇ ਨਿਕਲ ਵੀ ਜਾਏ ਤਾਂ ਸਾਨੂੰ ਬੇਸ ਦਿਓ ਇਮਰਾਨ ਖਾਨ ਦੀ ਉਹ ਲਾਈਨ ਜਿਹੜੀ ਅੱਜ ਹੁਣ ਇੱਕ ਕਲਾਸਿਕ ਬਣ ਗਈ ਐਬਸੋਲੂਟਲੀ ਨੋਟ ਕਿ ਨੋ ਬੇਸਿਸ ਐਬਸੋਲੂਟਲੀ ਨੋਟ ਹੁਣ ਇਹ ਇੱਕ ਪੋਜ਼ਿਟਿਵ ਗੱਲ ਸੀ ਕਿ ਵੀ ਐਬਸੋਲੂਟਲੀ ਨੋਟ ਹੁਣ ਇਹਨਾਂ ਨੂੰ ਲੱਗਿਆ ਵੀ ਨਹੀਂ ਉੱਥੇ ਤਾਂ ਕੁਛ ਨਾ ਕੁਛ ਚਾਹੀਦਾ ਸੋ ਉਹਨਾਂ ਨੇ ਕਿਹਾ ਜੀ ਅਸੀਂ ਇਹ 4 ਮੁਲਕਾਂ ਪਾਕਿਸਤਾਨ ਅਮਰੀਕਾ ਤਾਜ਼ਕਿਸਤਾਨ ਉਜ਼ਬੇਕਿਸਤਾਨ ਇਹਦੀ ਕੁਆਡ ਇਹਨੂੰ ਮਿੰਨੀ ਕੁਆਡ ਕਿਹਾ ਜਾ ਰਿਹਾ ਹਾਲਾਂਕਿ ਹਕੀਕਤ ਇਹ ਹੈ ਕਿ ਤਾਜ਼ਕਿਸਤਾਨ ਔਰ ਉਜ਼ਬੇਕਿਸਤਾਨ ਤਾਜ਼ਕਿਸਤਾਨ ਦੇ ਵਿੱਚ ਸਭ ਤੋਂ ਜ਼ਿਆਦਾ ਰਸ਼ੀਆ ਦੇ ਬੇਸ ਨੇ ਆਪਣੇ ਮੁਲਕ ਤੋਂ ਇਲਾਵਾ ਔਰ ਜਦੋਂ ਅਸੀਂ ਇਹ ਗੱਲਬਾਤ ਹੀ ਕਰ ਰਹੇ ਹਾਂ ਆਉਣ ਵਾਲੇ ਦਿਨਾਂ 'ਚ ਗਰਾਊਂਡ ਦੇ ਉੱਤੇ ਮਿਲਟਰੀ ਐਕਸਾਈਜ਼ ਰਸ਼ੀਆ ਨੇ ਰੱਖੀਆਂ ਤਾਜ਼ਕਿਸਤਾਨ 'ਚ ਉਹਨਾਂ ਦੇ ਉਹ ਟੈਂਕਾਂ ਸਮੇਤ ਆ ਗਏ ਹੋਏ ਨੇ ਔਰ ਉਸ ਜਿਹੜੀਆਂ ਗਰਾਊਂਡ ਐਕਸਾਈਜ਼ ਨੇ ਉਹਦੇ 'ਚ ਤਾਜ਼ਕਿਸਤਾਨ ਉਜ਼ਬੇਕਿਸਤਾਨ ਔਰ ਰਸ਼ੀਆ ਉਹਨਾਂ ਦੀ ਆਰਮੀ ਸੋ ਹੁਣ ਜੇ ਅਮਰੀਕਾ ਪਾਕਿਸਤਾਨ ਤੋਂ ਐਕਸਪੈਕਟ ਕਰਦਾ ਹੈ ਕਿ ਜਿਹੜਾ ਤਾਜ਼ਕਿਸਤਾਨ ਔਰ ਉਜ਼ਬੇਕਿਸਤਾਨ ਰਸ਼ੀਆ ਦੇ ਐਂਬਿਟ 'ਚ ਵੀ ਹੈ
पाकिस्तान नाल भी उन्हां दी चंगी रिलेशनशिप है, वो अमरीकन इंटरेस्ट सर्व करेगा वो तो नहीं करेगा, पर क्योंकि पाकिस्तान ते प्रेशर है, जाहिर है उन्होंने कहा होना कि जी कोई गल नहीं है बना लो तुसी, हालांकि ये नहीं हो सकता भी इस किस्म दे किसी दे उत्ते चाइना खुश होए जां रशिया खुश होए, पर ये भी जड़ी खबर सी इन प्रिंसीपल तक यही कुछ मनिया जाता है। लेकिन इस सारे चो जी खबर मैं समझना भी मोर अहमियत वाली जो प्रोग्राम के शुरू च मैं देख रहा है कि भी पाकिस्तान इस दे उत्ते काम कर रहा है, ऑलरेडी पाकिस्तान की फॉरन मिनिस्ट्री ज दूजे कि उस खिते दे विच, क्योंकि देखो इस सारे का टारगेट अल्टीमेटली चाइना पाकिस्तान इकोनॉमिकल कोरीडोर वन बेल्ट वन रोड इनिशिएटिव है, और इस सारे खिते जेडे इंटरेस्ट ने जिवें असी कहा मल्टीपल प्लेयर्स ने, सो पाकिस्तान बहुत जल्दी इस बारे जेड़ा वो होर भी डिटेल्स आ जाएगी कि चाइना रशिया टर्की पाकिस्तान जड़े ने और ताजिकस्तान उज़्बेकिस्तान ऑलरेडी ये सारे दे नाल और तुर्कमानिस्तान भी शायद एक सांझा ग्रुप बना रहे हैं। सो जे चाइना रशिया पाकिस्तान आ जाते हैं जाहिर है कि भी उदे थले आने वाले दिनों च अफगानिस्तान च भी तब्दीली होएगी पोलिटिकली, तो असीं गल करांगे एक सैगमेंट है ये ते कि उत्थे चल के रहा ग्राउंड ते, पर इस वेले जड़ा है वो दौड़ सारे इस काम की लगी हुई है। पर भारत की ये एडमिशन जी अंदरों बाहर निकल आई अपनी फेलियर नू कामयाबी दसन लई, उन्हें घट्टो घट अमरीका नू भी सॉफ्ट कर दिता है पब्लिकली। बिल्कुल एफएटीएफ दे जी डॉक्टर साहब थोड़ा बहुत बहुत शुक्रिया। सो थले ने ब्रेक व्यूअर्स, तो सानू इसे तरह ही बने रहना, मिलते हैं आफ्टर दिस शॉर्ट ब्रेक।